हाँ जी स्टूडेंट्स, वेलकम कर दें तुहाडा तू स्टडी क्लास के यूट्यूब चैनल दे विच। इस वीडियो दे विच स्टूडेंट्स आपां जिहड़े कि हिस्ट्री दा चैप्टर जिहड़े कि महमूद गजनवी ते मुहम्मद गौरी ते हमले इस दे शॉर्ट क्वेश्चन आंसर करांगे। स्टूडेंट्स यह वीडियो जिहड़े कि बी ए समैसटर सैकेंड स्टूडेंट्स के लिए यूजफुल है। इस दे विच आपां इह वाले क्वेश्चन आंसर करांगे इस दे शॉर्ट। तो इस तो अलावा अदर जिहड़े भी कैंडिडेट्स ने जो मास्टर ग्रेडर एस एस टी जां हिस्ट्री लैक्चरर ज होर जो भी हिस्ट्री जिहड़ी कि तैयारी कर रहे हैं एग्जाम के लिए, तो उन्होंने भी जिहड़ी कि यूजफुल है वीडियो। स्टूडेंट्स ये जिहड़े कि तुहानू ये भी पता लग जाए कि बार बार किहड़े-किहड़े एग्जाम के क्वेश्चन आए हुए हैं जिवें एवें। सो ध्यान दे नाल वीडियो में देखने ते वीडियो नू वध तों वध शेयर जरूर करना। इस दे आंसरस कुछ तुसी क्वेश्चन अगर तुसी आंसर जिहड़े कि किसी मतलब कि बुक के विचों भी याद किए हुए किसी होर बुक चो, क्योंकि जिवें हिस्ट्री तो दो तीन राइटर्स दी बुक्स आउंदियां ने, तां वह भी तुसी मतलब कि आंसर सब सेम ही होणगे। तुसी जस्ट क्वेश्चन देखने कि क्वेश्चन किवें आने, वैसे तो खुले ही क्वेश्चन आते होंगे ने। हाँ जी, फस्ट है महमूद गजनवी के हमले समय भारत की राजनीतिक दशा किहो जी सी? तो ये हमलों के समय भारत की दशा चंगी नहीं सी। उस समय भारत बहुत सारे छोटे छोटे राज्यों के वंडिया हुआ सी, जिन्हां दे विच आपसी जिहड़ा एका सी उहदी कमी पाई गई सी। ते राज जिहड़े कि अपने स्वार्थी हितों के लड़ाइया लड़ते सी, उहनां दे विच उलझे रहिंदे सी, जिस करके एक एक करके तुरकां हत्थों जिहड़े कि हार जाते सी राजे भारत दे। अगे है सुबकतगीन कौन सी? सुबकतगीन महमूद गजनवी का जिहड़े कि फादर सी, ते गजनी का शासक सी। महमूद गजनवी जिसने 17 हमले किए सी उहदा इह फादर सी, ठीक है। सुबकतगीन ते गजनी का शासक सी। यह 977 ईस्वी विदे विच सिंघासन ते बैठा सी, ते इहने काफ़ी जित्तां हासिल करके गजनी का जिहड़ा इलाका सी उस राज नूं होर उहदा वधाया, उहनूं ते इक योग शासक सिद्ध होया। ते उहदा हिंदू शाही जिहड़ा राजा सी ਉਹ ਸ਼ਾਸਕ ਸੀ ਜੈਪਾਲ, ਉਹਨੂੰ ਦੋ ਵਾਰ ਹਰਾ ਕੇ ਉਹਨੂੰ ਆਪਣੀ ਉਹਦੇ ਸਾਹਮਣੇ ਆਪਣੀ ਬਹਾਦਰੀ ਹੈ ਜਿਹੜੀ ਕਿ ਉਹਨੇ ਪ੍ਰੂਫ ਕੀਤੀ। ਅਤੇ ਇਸ ਜਿੱਤ ਦੇ ਨਾਲ ਜਿਹੜੇ ਕਿ ਤੁਰਕਾਂ ਨੂੰ ਭਾਰਤ ਦੇ ਵਿੱਚ ਹਮਲਾ ਕਰਨ ਦਾ ਜਾਂ ਪ੍ਰਵੇਸ਼ ਕਰਨ ਦਾ ਕੰਮ ਕੀਤਾ ਇਸ ਯੁੱਧ ਨੇ ਜਿਹੜਾ ਸੁਬਕਤਗੀਨ ਨੇ ਜਿਹੜੇ ਕਿ ਜੈਪਾਲ ਦੇ ਵਿਰੁੱਧ ਲੜਿਆ ਸੀ ਦੋ ਵਾਰ, ਜਿਹਦੇ ਵਿੱਚ ਉਹਨੇ ਉਹਨੂੰ ਹਰਾਤਾ ਸੀ। ਅਤੇ 997 ਈਸਵੀ ਦੇ ਵਿੱਚ ਉਹਦੀ ਮੌਤ ਹੋ ਗਈ। ਅੱਗੇ ਮਹਿਮੂਦ ਗਜ਼ਨਵੀ ਦਾ ਮੁੱਢਲਾ ਜੀਵਨ। ਹਾਂਜੀ, ਮਹਿਮੂਦ ਗਜ਼ਨਵੀ गजनी का जिहड़ा महान शासकों के एक शासक है। तो 971 ईस्वी के इहदा जन्म होया। तो सुबकतगीन गजनी का जिहड़ा कि शासक से इहदा फादर सी, ते उन्हें अपने पिता के शासनकाल के युद्धों में हिस्सा लेना शुरू करता, अपनी बहादुरी जिहड़ी कि उन्हें प्रूफ की, तो उहदी इस योग्यता तो प्रभावित हो के 994 ईस्वी के जिहड़े कि खुरासन का सूबेदार उन्हें बना दिता गया उहदे फादर ने। तो 998 ईस्वी के गजनी का शासक बन गया, ठीक है। अगला है भारत में महमूद गजनवी के मुढ़ले ते बाद दे हमले विच की अंतर है? तो जिहड़े जिहड़े क्वेश्चन जिहड़े स्टूडेंट्स बार बार आए हुए हैं, ठीक है, तुसी देख रहे हो कि किहड़े किहड़े आए हुए हैं, इन्होंने जरूर करना, बाकी नूं तुसी जस्ट एक बार रीडिंग कर लेना। वैसे तो जिहड़े कि लोंग दे विचों ही बन जांदे हुंदे ने, बट जिहड़े जिहड़े चैप्टर तुसी लोंग क्वेश्चन नहीं कर रहे उन्हां दे शॉर्ट जरूर करने जरूरी ने। भारत में महमूद गजनवी के मुढ़ले हमलों का उद्देश्य जिहड़े हिंदू राजे सी उन्होंने विरुद्ध लड़ना सी जो उस साम्राज्य लिए खतरा बने हुए थे। इस तो अलावा उन्हें मुल्तान के जिहड़े मुस्लिम शासक सी उहदे विरुद्ध भी हमलों का जिहड़े कि अपना सुभाव बनाया रुख बनाया, क्योंकि वह करमाथी संप्रदाय नाल संबंधित सी। ते बाद दे विच महमूद गजनवी ने सिर्फ धर्म धन लुट्टन के लिए सिर्फ तो सिर्फ धन लुट्टन के लिए भारत उत्ते हमले किए, मतलब कि पहला कुछ वह होर इरादा सी, बाद दे विच उन्हें सिर्फ तो सिर्फ पैसे पिछे धन के दौलत लुट्टन पिछे जिहड़े कि हमले किए सी। इह धन द्वारा वह मध्य एशिया के विच अपनी जिहड़ी स्थिति है उन्हों पूरे चंगे तरीके नाल अपनी मजबूत बनाना चाहता सी। कि महमूद गजनवी एक लुटेरा मनना उचित है? व्याख्या करनी है तो ये कोई शक नहीं कि महमूद गजनवी ने जिहड़े कि एक महान लुटेरा सी, क्योंकि उन्हें धन लुट्टन के उद्देश्य के नाल ही जिहड़े कि भारत के बहुत सारे मंदिरां शहरां ते हमले किए सी, तो उन्हें बहुत सारा धन लुट्टिया भी सी। तो महमूद गजनवी नूं लुटेरा कहना जिहड़े कि कई राइटर कहिंदे ने भी न्याय उचित नहीं है, भी सही नहीं है। उहदे राजनीतिक उद्देशां दे नाल जिहड़े कि उन्हें गजनवी दे साम्राज नूं वधाउणा चाहुंदा सी, इहदे उद्देश लई उन्हें हमले किए, तो वह भारत में इस्लाम धर्म का प्रचार करना चाहुंदा सी, भाव कि दोनों ही पक्ष मिलते हैं। तो महमूद गजनवी कौन सी? फिर तो दोबारा क्वेश्चन आया होया, ठीक है। यह 998 तो 1030 तक इन्हें शासन किया, 1000 तो लैके 1027 ईस्वी तक उन्हें भारत के 17 हमले किए सी। तो यह प्रसिद्ध हमला से सोमनाथ का मंदिर जिहड़ा कि 1025 दे विच कीता सी, काफ़ी ज़्यादा धन दौलत लै गया से। महमूद गजनवी के भारत हम क्यों किए, उद्देश की सी?
ਇੱਕ ਤਾਂ ਕਈ ਰਾਈਟਰ ਕਹਿੰਦੇ ਨੇ ਕਿ ਉਹ ਲਾਲਚੀ ਬਹੁਤ ਸੀ, ਉਹਨੇ ਧਨ ਲੁੱਟਣ ਦੇ ਲਈ ਕੀਤਾ, ਅਤੇ ਕੀ ਕਹਿੰਦੇ ਨੇ ਵੀ ਇਸਲਾਮ ਧਰਮ ਦਾ ਪ੍ਰਚਾਰ ਕਰਨ ਲਈ, ਅਤੇ ਕੁਝ ਇਤਿਹਾਸਕਾਰ ਕੀ ਕਹਿੰਦੇ ਨੇ ਕਿ ਉਹਨਾਂ ਰਾਜਨੀਤਿਕ ਉਦੇਸ਼ ਇਹ ਸੀ ਕਿ ਉਹ ਜਿਹੜੀ ਕਿ ਆਪਣੀ ਗਜਨੀ ਦੇ ਪ੍ਰਦੇਸ਼ ਦੇ ਵਿੱਚ ਆਪਣੀ ਸਥਿਤੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਸੀ, ਉੱਥੇ ਆਪਣੀ ਪ੍ਰਸ਼ੰਸਾ ਖੱਟਣਾ ਚਾਹੁੰਦਾ ਸੀ, ਜਿਸ ਕਰਕੇ ਉਹਨੇ ਇੱਧਰ ਹਮਲੇ ਕੀਤੇ। ਪਰ ਅਸਲ ਦੇ ਵਿੱਚ ਉਹਦਾ ਉਦੇਸ਼ ਕੀ ਸੀ? ਧਨ ਲੁੱਟਣਾ ਹੀ ਸੀ। ਜੈਪਾਲ ਕੌਣ ਸੀ? ਜੈਪਾਲ ਮਹਿਮੂਦ ਗਜ਼ਨਵੀ ਦੇ ਭਾਰਤੀ ਹਮਲੇ ਸਮਿਆਂ ਦਾ ਜਿਹੜੇ ਕਿ ਹਿੰਦੂ ਸ਼ਾਹੀ ਰਾਜ ਸੀ, ਭਾਵ ਕਿ ਮਹਿਮੂਦ ਗਜ਼ਨਵੀ ਨੇ ਜਦੋਂ ਹਮਲੇ ਕੀਤੇ ਸੀ ਉਸ ਸਮੇਂ ਭਾਰਤ ਦੇ ਵਿੱਚ ਹਿੰਦੂ ਦਾ ਰਾਜਾ ਸੀ, ਉਹ ਸੀ ਜੈਪਾਲ, ਹਿੰਦੂ ਸ਼ਾਹੀ ਰਾਜ ਸੀ ਜੈਪਾਲ ਦਾ, ਅਤੇ ਉਹਦੀ ਰਾਜਧਾਨੀ ਦਾ ਨਾਂ ਸੀ ਵਹਿੰਦ। ਠੀਕ ਹੈ, ਜੈਪਾਲ ਦੀ ਰਾਜਧਾਨੀ ਦਾ ਨਾਂ ਸੀ ਵਹਿੰਦ, ਅਤੇ ਦੋ ਵਾਰ ਮਹਿਮੂਦ ਗਜ਼ਨਵੀ ਦੇ ਜਿਹੜੇ ਪਿਤਾ ਤੋਂ ਉਹ ਹਾਰ ਗਿਆ ਸੀ। ਜੈਪਾਲ ਜਿਹੜਾ ਸ਼ਾਸਕ ਆ ਇਹ ਜਿਹੜਾ ਕਿ ਹਿੰਦੂ ਸ਼ਾਹੀ ਹਿੰਦੂ ਧਰਮ ਮਤਲਬ ਕਿ ਹਿੰਦੂ ਕਮਿਊਨਿਟੀ ਨਾਲ ਬਿਲੋਂਗ ਕਰਦਾ ਸੀ, ਅਤੇ ਇਹ ਜਿਹੜੇ ਕਿ ਇਹਦੀ ਰਾਜਧਾਨੀ ਵਹਿੰਦ ਸੀ, ਜਿਹੜਾ ਪਹਿਲਾਂ ਮਹਿਮੂਦ ਗਜ਼ਨਵੀ ਦੇ ਪਿਤਾ ਤੋਂ ਵੀ ਜਿਹੜੇ ਕਿ ਦੋ ਵਾਰ ਹਾਰ ਗਿਆ ਸੀ ਸੁਬਕਤਗੀਨ ਤੋਂ, ਅਤੇ ਉਹਨੇ 1000 ਦੇ ਵਿੱਚ ਮਹਿਮੂਦ ਗਜ਼ਨਵੀ ਦਾ ਡਟ ਕੇ ਮੁਕਾਬਲਾ ਕਰਿਆ ਸੀ, ਪਰ ਉਹ ਆਪਣੇ ਜਿਹੜੀ ਕਿ ਮਾੜੀ ਕਿਸਮਤ ਦੇ ਕਰਕੇ ਉਹਨੂੰ ਹਾਰ ਦਾ ਸਾਹਮਣਾ ਕਰਨਾ ਪੈ ਗਿਆ, ਅਤੇ ਉਹ ਆਪਣੇ ਇਸ ਹਾਰ ਨੂੰ ਸਹਾਰ ਨਾ ਸਕਿਆ, ਅਪਮਾਨ ਨੂੰ ਸਹਾਰ ਨਾ ਸਕਿਆ ਕਰ, ਜਿਸ ਕਰਕੇ ਉਹਨੇ ਆਪਣੇ ਆਪ ਨੂੰ ਜਿਹੜੇ ਕਿ ਜਿੰਦਾ ਸੜ ਕੇ ਮਰ ਗਿਆ ਸੀ। ਆਨੰਦਪਾਲ, ਆਨੰਦਪਾਲ ਵੀ ਪੰਜਾਬ ਦਾ ਹਿੰਦੂ ਸ਼ਾਸਕ ਸੀ ਵੀ, ਅਤੇ ਇਹ 1002 ਦੇ ਵਿੱਚ ਜਿਹੜਾ ਕਿ ਭਾਵ ਕਿ ਜੈਪਾਲ ਦਾ ਅੱਗੇ ਬੇਟਾ ਸੀ ਆਨੰਦਪਾਲ, ਜਿਵੇਂ ਸੁਬਕਤਗੀਨ ਦਾ ਬੇਟਾ ਸੀ ਮਹਿਮੂਦ ਗਜ਼ਨਵੀ, ਹੈ ਨਾ, ਅਤੇ ਐਵੇਂ ਜਿਹੜਾ ਜੈਪਾਲ ਸ਼ਾਸਕ ਸੀ ਉਹਦਾ ਬੇਟਾ ਸੀ ਆਨੰਦਪਾਲ। 1002 ਦੇ ਵਿੱਚ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਸਿੰਘਾਸਨ 'ਤੇ ਬੈਠਿਆ, ਅਤੇ ਆਨੰਦਪਾਲ ਨੇ ਮਹਿਮੂਦ ਗਜ਼ਨਵੀ ਦਾ ਮੁਕਾਬਲਾ ਕਰਨ ਲਈ ਇੱਕ ਆਪਣੀ ਸੈਨਾ ਤਿਆਰ ਕੀਤੀ, ਅਤੇ ਦੋਹਾਂ ਵਿਚਕਾਰ ਵਹਿੰਦ ਵਿਖੇ 1009 ਦੇ ਵਿੱਚ ਲੜਾਈ ਹੋਈ ਸੀ ਘਮਸਾਨ ਦੀ, ਜਿਹਦੇ ਵਿੱਚ ਆਨੰਦਪਾਲ ਦੀ ਹਾਰ ਹੋ ਗਈ। ਮਹਿਮੂਦ ਗਜ਼ਨਵੀ ਦੇ ਨਗਰਕੋਟ ਦਾ ਹਮਲੇ ਦਾ ਵਰਣਨ, ਮਹਿਮੂਦ ਗਜ਼ਨਵੀ 1009 ਦੇ ਵਿੱਚ ਨਗਰਕੋਟ ਕਾਂਗੜਾ ਦੇ ਵਿੱਚ ਹਮਲਾ ਕੀਤਾ। ਨਗਰਕੋਟ ਦੇ ਲੋਕਾਂ ਨੇ ਮਹਿਮੂਦ ਗਜ਼ਨਵੀ ਦੀ ਸੈਨਾ ਦਾ ਸਾਹਮਣਾ ਕਰਿਆ, ਅਤੇ ਮੁਸਲਮਾਨਾਂ ਨੇ ਵੀ ਹਮਲੇ ਨੂੰ ਪਰ ਜਿਹੜੇ ਕਿ ਮੁਸਲਮਾਨ ਉਹ ਹਮਲੇ ਨੂੰ ਰੋਕ ਨਾ ਸਕੇ, ਅਖੀਰ ਦੇ ਵਿੱਚ ਉਹਨਾਂ ਨੂੰ ਆਪਣੀ ਹਾਰ ਦਾ ਸਾਹਮਣਾ ਕਰਨਾ ਪਿਆ, ਅਤੇ ਇਹ ਤੋਂ ਬਾਅਦ ਮਹਿਮੂਦ ਗਜ਼ਨਵੀ ਨੇ ਨਗਰਕੋਟ ਦੇ ਜਿਹੜੇ ਮੰਦਰ ਸੀ ਉਹਨਾਂ ਦੇ ਵਿੱਚੋਂ ਜਿੱਥੇ ਬਹੁਤ ਸਦੀਆਂ ਪੁਰਾਣਾ ਧਨ ਪਿਆ ਹੋਇਆ ਸੀ ਉਹਨੂੰ ਇਕੱਠਾ ਕਰਿਆ ਅਤੇ ਲੁੱਟ ਲਿਆ। ਇਸ ਤੋਂ ਬਾਅਦ ਉਹਨੇ ਸੋਨੇ ਦੇ ਇਸ ਮੰਦਰ ਤੋਂ ਉਹਨੇ ਸੋਨੇ ਦੇ 700,000 ਸਿੱਕੇ ਲਏ, 700 ਮਣ ਸੋਨੇ ਚਾਂਦੀ ਦੇ ਗਹਿਣੇ, 20 ਮਣ ਬਹਿਮੁੱਲੇ ਹੀਰੇ ਮੋਤੀ ਪ੍ਰਾਪਤ ਕੀਤੇ ਸੀ, ਅਤੇ ਲੁੱਟ ਦੇ ਇਸ ਮਾਲ ਨੂੰ ਦੇਖ ਕੇ ਗਜਨੀ ਦੇ ਜਿਹੜੇ ਲੋਕ ਸੀ ਉਹ ਹੈਰਾਨ ਰਹਿ ਗਏ ਸੀ। ਅੱਗੇ ਥਾਨੇਸਵਰ ਦਾ ਹਮਲਾ, ਇਹਦੇ ਵਿੱਚ ਵੈਸੇ ਸੋਮਨਾਥ ਵਾਲਾ ਜ਼ਰੂਰ ਕਰ ਲਿਓ ਇੱਕ ਨਗਰਕੋਟ ਵਾਲਾ, ਬਾਕੀ ਥਾਨੇਸਵਰ ਵਾਲਾ ਜੇ ਤੁਸੀਂ ਕਰਨਾ ਤਾਂ ਕਰ ਲਿਓ, ਇਹਨਾਂ ਨੂੰ ਕੋਈ ਚੱਕਰ ਨਹੀਂ ਹੈ ਕਿਉਂਕਿ ਇੰਨਾ ਖਾਸ ਇੰਪੋਰਟੈਂਟ ਨਹੀਂ ਹੈ। ਥਾਨੇਸਵਰ ਵਿੱਚ ਵੀ ਅਨੇਕਾਂ ਮੰਦਰ ਸੀ, ਇਹਨਾਂ ਮੰਦਰਾਂ ਤੋਂ ਉਹਨੇ ਅਪਾਰ ਧਨ ਦੌਲਤ ਹਾਸਿਲ ਕੀਤਾ, ਉਹਨੇ ਵਿਸ਼ਾਲ ਸੈਨਾ 1013 ਦੇ ਵਿੱਚ ਥਾਨੇਸਵਰ 'ਤੇ ਹਮਲਾ ਕੀਤਾ, ਅਤੇ ਉੱਥੇ ਇਹਦੇ ਸ਼ਾਸਕ ਨੇ ਵੀ ਮਹਿਮੂਦ ਗਜ਼ਨਵੀ ਦਾ ਬਹਾਦਰੀ ਦੇ ਨਾਲ ਮੁਕਾਬਲਾ ਕਰਿਆ ਪਰ ਉਹ ਹਾਰ ਗਿਆ, ਅਤੇ ਉੱਥੋਂ ਵੀ ਧਨ ਦੌਲਤ ਲੈ ਗਿਆ। ਸੋਮਨਾਥ ਦਾ ਮੰਦਰ, ਭਾਰਤ ਦੇ ਹਮਲਿਆਂ ਦੇ ਵਿੱਚ ਜਿੰਨੇ ਵੀ ਉਹਨੇ 17 ਹਮਲਾ ਕੀਤੇ ਨੇ ਉਹਨਾਂ ਦੇ ਵਿੱਚੋਂ ਸਭ ਤੋਂ ਫੇਮਸ ਹਮਲਾ ਉਹਦਾ ਸੋਮਨਾਥ ਦੇ ਮੰਦਰ 'ਤੇ ਹਮਲਾ। ਸੋਮਨਾਥ ਹੈ ਜਿਹੜੇ ਕਿ ਗੁਜਰਾਤ ਦੇ ਵਿੱਚ ਸੀ, ਠੀਕ ਹੈ, ਅਤੇ ਇਹ ਗਜਨਵੀ ਦਾ 16ਵਾਂ ਹਮਲਾ ਸੀ ਜਦੋਂ ਉਹਨੇ ਸੋਮਨਾਥ ਦੇ ਮੰਦਰ 'ਤੇ ਹਮਲਾ ਕੀਤਾ, 16ਵਾਂ ਹਮਲਾ ਸੀ ਗੁਜਰਾਤ ਦੇ ਵਿੱਚ 1025 'ਚ ਕੀਤਾ ਸੀ। ਸੋਮਨਾਥ ਦਾ ਮੰਦਰ ਵੀ ਜਿਹੜੇ ਕਿ ਦੁਨੀਆ ਭਰ ਦੇ ਵਿੱਚ ਆਪਣੀ ਧਨ ਦੌਲਤ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰਸਿੱਧ ਸੀ, ਜਿਸ ਕਰਕੇ ਉਹਨੇ ਉੱਥੇ ਹਮਲਾ ਕੀਤਾ ਸੀ, ਅਤੇ ਮਹਿਮੂਦ ਗਜ਼ਨਵੀ ਨੇ ਗੁਜਰਾਤ ਦੇ ਸ਼ਾਸਕਾਂ ਨੂੰ ਆਸਾਨੀ ਨਾਲ ਹਰਾ ਕੇ ਸੋਮਨਾਥ ਦੇ ਵਿੱਚ ਜਿਹੜੇ ਕਿ ਹਮਲਾ ਕੀਤਾ, ਉੱਥੇ ਮੰਦਰ ਦੇ ਵਿੱਚੋਂ ਭਾਰੀ ਲੁੱਟਮਾਰ ਕੀਤੀ, ਅਤੇ ਜਿੰਨੇ ਵੀ ਹੀਰੇ ਜਵਾਹਰ ਸੋਨੇ ਚਾਂਦੀ ਜਿਹੜਾ ਸਾਰਾ ਕੁਛ ਸੀ ਜਿਹੜੇ ਕਿ ਉਹ ਲੈ ਗਿਆ, ਅਤੇ ਮਹਿਮੂਦ ਗਜ਼ਨਵੀ ਦੇ ਮਾਨ ਦੇ ਵਿੱਚ ਇਹਦੇ ਨਾਲ ਬਹੁਤ ਵਾਧਾ ਹੋਇਆ। ਸੋਮਨਾਥ ਦਾ ਮੰਦਰ ਅੱਗੇ ਫਿਰ ਤੋਂ ਰਿਪੀਟ ਆ ਗਿਆ, ਇਹਦੇ ਵਿੱਚ ਹੈ ਕੁਛ ਸੀ, ਹੁਣ ਇਹ ਵੀ ਦੱਸਿਆ ਹੋਇਆ। ਮੱਧਕਾਲ ਦੇ ਵਿੱਚ ਇਹ ਬਹੁਤ ਧਨ ਦੌਲਤ ਲਈ ਵਿਸ਼ਵ ਭਰ ਦੇ ਵਿੱਚ ਪ੍ਰਸਿੱਧ ਸੀ। ਇਸ ਮੰਦਰ ਦੇ ਵਿੱਚ ਭਗਵਾਨ ਸੋਮਨਾਥ ਦੀ ਪੂਜਾ ਲਈ 1000 ਬ੍ਰਾਹਮਣ, 500 ਦੇਵਦਾਸੀਆਂ, 200 ਸੰਗੀਤਕਾਰ ਹਮੇਸ਼ਾ ਰਹਿੰਦੇ ਸੀ, ਅਤੇ ਇਸ ਮੰਦਰ ਦੇ ਵਿੱਚ ਹਰ ਰੋਜ਼ ਲੱਖਾਂ ਸ਼ਰਧਾਲੂ ਆਉਂਦੇ ਸੀ, ਜਿਹਦੇ ਨਾਲ ਧਨ ਦੌਲਤ ਬਹੁਤ ਜ਼ਿਆਦਾ ਹੁੰਦਾ ਸੀ, ਅਤੇ ਮੰਦਰ ਦੀ ਦੇਖਭਾਲ ਦੇ ਲਈ 10,000 ਪਿੰਡਾਂ ਦੇ ਜ਼ਮੀਨਾਂ ਦਿੱਤੀਆਂ ਗਈਆਂ ਸੀ, ਅਤੇ ਮੰਦਰ ਦੇ ਵਿੱਚ ਇੱਕ ਵਿਸ਼ਾਲ ਘੰਟੀ ਵੀ ਬਣਾਈ ਹੋਈ ਸੀ ਜਿਹੜੀ ਕਿ ਕਈ ਟਨ ਸੋਨੇ ਦੀ ਬਣੀ ਹੋਈ ਸੀ, ਗੋਲਡ ਦੀ, ਅਤੇ ਸੋਮਨਾਥ ਦੀ ਮੂਰਤੀ 'ਤੇ ਬਣਾਏ ਛੱਤਰ 'ਤੇ ਬਹੁਮੁੱਲੇ ਹੀਰੇ ਜਵਾਹਰਾਤ ਚੜੇ ਹੋਏ ਸੀ। ਹਮਲਿਆਂ ਦੇ ਪ੍ਰਭਾਵ ਕੀ ਨਿਕਲੇ? ਇਹਦੇ ਨਾਲ ਭਾਰਤੀ ਰਾਜਨੀਤਿਕ ਕਮਜ਼ੋਰੀ ਦਾ ਭੇਦ ਆ ਜਿਹੜੇ ਕਿ ਸਾਰਿਆਂ ਦੇ ਸਾਹਮਣੇ ਖੁੱਲ੍ਹ ਗਿਆ, ਅਤੇ ਮਹਿਮੂਦ ਗਜ਼ਨਵੀ ਨੇ ਭਾਰਤ ਦੇ ਅਨੇਕਾਂ ਮੰਦਰ ਅਤੇ ਸ਼ਹਿਰ ਤਬਾਹ ਕਰਤੇ, ਪੰਜਾਬ ਨੂੰ ਗਜ਼ਨੀ ਸਾਮਰਾਜ ਦੇ ਵਿੱਚ ਸ਼ਾਮਿਲ ਕਰ ਲਿਆ ਉਹਨੇ, ਭਾਰਤ ਦੀ ਅਰਥ ਵਿਵਸਥਾ ਨੂੰ ਕਾਫੀ ਧੱਕਾ ਲੱਗਿਆ। ਅੱਗੇ ਹੈ ਐਲਬਰੂਨੀ, ਐਲਬਰੂਨੀ ਜਿਹੜਾ ਰਾਈਟਰ ਸੀ ਜਿਹਨੇ ਤਾਰੀਖ ਹਿੰਦਾ ਕਿਤਾਬ ਲਿਖੀ ਹੈ, ਮਹਿਮੂਦ ਗਜ਼ਨਵੀ ਦੇ ਨਾਲ ਇਹ ਜਿਹੜੇ ਭਾਰਤ ਦੇ ਵਿੱਚ ਆਇਆ ਸੀ, ਮਹਿਮੂਦ ਗਜ਼ਨਵੀ ਦੇ ਨਾਲ ਐਲਬਰੂਨੀ ਜਿਹੜਾ ਕਿ ਸ਼ਾਸਕ ਇਹ ਭਾਰਤ ਆਇਆ ਸੀ ਲੇਖਕ, ਠੀਕ ਹੈ,
ਤੇ ਉਹਨੇ ਕਿਤਾਬ ਉਲ ਹਿੰਦ ਜਾਂ ਕਿਤਾਬ ਉਲ ਹਿੰਦ ਜਾਂ ਇਹਨੂੰ ਜਿਹੜੇ ਕਿ ਤਾਰੀਖ ਹਿੰਦ ਵੀ ਕਹਿੰਦੇ ਨੇ, ਕਿਤਾਬ ਉਲ ਹਿੰਦ ਤਾਰੀਖ ਹਿੰਦ ਲਿਖਿਆ ਹੋਇਆ ਹੀ ਆ ਨਾਂ ਦੀ ਪੁਸਤਕ ਜਿਹੜੀ ਕਿ ਲਿਖੀ ਸੀ ਐਲਬਰੂਨੀ ਦੀ। ਤਾਰੀਖ ਹਿੰਦ ਤੋਂ ਸਾਨੂੰ 11ਵੀਂ ਸਦੀ ਦੇ ਭਾਰਤ ਦੇ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਹੈ। ਅਤੇ ਇਹ ਭਾਸ਼ਾ ਕਿਹੜੀ ਸੀ, ਇਹਦੇ ਵਿੱਚ ਲਿਖੀ ਹੋਈ ਫਾਰਸੀ ਭਾਸ਼ਾ। ਜਿਹੜੇ ਸਟੂਡੈਂਟਸ ਬਾਰ ਬਾਰ ਆਏ ਹੋਏ ਨੇ ਉਹਨਾਂ ਨੂੰ ਕੁਸ਼ਚਨ 'ਤੇ ਬਿਲਕੁਲ ਰਿਸਕ ਨਹੀਂ ਲੈਣਾ ਇਹਨੂੰ ਯਾਦ ਕਰਨੇ ਨੂੰ। ਸ਼ਾਹਨਾਮਾ ਜਾਂ ਫਿਰਦੋਸੀ, ਸ਼ਾਹਨਾਮਾ ਜਾਂ ਫਿਰਦੋਸੀ ਗਜ਼ਨੀ ਦਾ ਦਰਬਾਰ ਦਾ ਸਭ ਤੋਂ ਪ੍ਰਸਿੱਧ ਕਵੀ ਸੀ ਅਤੇ ਉਹਨੇ ਮਹਿਮੂਦ ਗਜ਼ਨਵੀ ਦੀ ਪ੍ਰਸ਼ੰਸਾ ਦੇ ਲਈ ਸ਼ਾਹਨਾਮਾ ਲਿਖਿਆ ਸੀ। ਸ਼ਾਹਨਾਮਾ ਜਿਹੜੇ ਕਿ ਇੱਕ ਫਿਰਦੋਸੀ ਰਾਈਟਰ ਹੈ ਉਹਦੀ ਕਿਤਾਬ ਆ, ਜਿਹੜੀ ਬੁੱਕ ਭਾਵ ਕਿ ਉਹਨੇ ਜੋ ਵੀ ਲਿਖਿਆ ਉਹਦਾ ਨਾਮ ਸ਼ਾਹਨਾਮਾ। ਇਹ ਲਿਖੀ ਕਿਹੜੇ ਸੀ ਉਹਨੇ, ਜਿਹੜੇ ਕਿ ਮਹਿਮੂਦ ਗਜ਼ਨਵੀ ਦੀ ਪ੍ਰਸ਼ੰਸਾ ਦੇ ਵਿੱਚ ਲਿਖੀ ਸੀ ਉਹਨੇ, ਅਤੇ ਇਹ ਰਚਨਾ ਉੱਚ ਕੋਟੀ ਦੀ ਸੀ। ਇਸ ਰਚਨਾ ਇਹਦੇ ਕਾਰਨ ਫਿਰਦੋਸੀ ਨੂੰ ਜਿਹੜੇ ਕਿ ਫਾਰਸ ਦਾ ਹੁਮਰ ਕਿਹਾ ਜਾਂਦਾ, ਜਿਹੜਾ ਰਾਈਟਰ ਆ ਫਿਰਦੋਸੀ ਉਹਨੂੰ ਫਾਰਸ ਦਾ ਹੁਮਰ ਕਿਹਾ ਜਾਂਦਾ। ਅਤੇ ਬਚਨ ਦੇ ਅਨੁਸਾਰ ਮਹਿਮੂਦ ਗਜ਼ਨਵੀ ਦੁਆਰਾ ਫਾਰਸ ਫਿਰਦੋਸੀ ਨੂੰ ਸੋਨੇ ਦੀਆਂ ਅਸ਼ਰਫੀਆਂ ਮੋਹਰਾਂ ਹੁੰਦੀਆਂ ਨੇ ਭੇਟ ਨਾ ਕਰਨ ਕਾਰਕ ਉਹਨੂੰ ਗਜ਼ਨੀ 'ਚੋਂ ਛੱਡ ਕੇ ਚਲਾ ਗਿਆ ਸੀ, ਭਾਵ ਕਿ ਜਦੋਂ ਇਹਨੂੰ ਜਿਹੜੇ ਕਿ ਭੇਟ ਕੀਤਾ ਸੀ ਉਹਨੇ ਲਿਖਿਆ ਸੀ ਸ਼ਾਹਨਾਮਾ ਫਿਰਦੋਸੀ ਨੇ ਮਹਿਮੂਦ ਗਜ਼ਨਵੀ ਦੀ ਪ੍ਰਸ਼ੰਸਾ ਦੇ ਵਿੱਚ, ਫਿਰ ਉਹਨੂੰ ਕੁਛ ਵੀ ਜਿਹੜੇ ਕਿ ਅਸ਼ਰਫੀਆਂ ਸੋਨੇ ਦੀਆਂ ਅਸ਼ਰਫੀਆਂ ਨਾ ਮਿਲੀਆਂ ਫਿਰਦੋਸੀ ਨੂੰ, ਜਿਸ ਕਰਕੇ ਉਹ ਗਜ਼ਨੀ ਛੱਡ ਕੇ ਚਲਾ ਗਿਆ ਸੀ। ਅਤੇ ਇਸ ਦੇ ਵਿੱਚ ਉਹਨੇ 60,000 ਸ਼ੇਅਰ ਲਿਖੇ ਹੋਏ ਨੇ ਸ਼ਾਹਨਾਮੇ ਦੇ ਵਿੱਚ ਮਹਿਮੂਦ ਗਜ਼ਨਵੀ ਬਾਰੇ। ਅੱਗੇ ਉਤਵੀ ਕੌਣ ਸੀ, ਉਤਵੀ ਵੀ ਗਜ਼ਨਵੀ ਦੇ ਸਮੇਂ ਦਾ ਲੇਖਕ ਸੀ। ਇਹਨੇ ਤਾਰੀਖ ਏ ਜਾਮਨੀ ਨਾਂ ਦੀ ਪੁਸਤਕ ਲਿਖੀ ਆ। ਇਹਦੇ ਵਿੱਚ 977 ਈਸਵੀ ਦੇ ਵਿੱਚ ਅਤੇ 977 ਈਸਵੀ ਦੇ ਵਿੱਚ ਜਦੋਂ ਸੁਬਕਤਗੀਨ ਨੇ ਗਜ਼ਨੀ ਵੰਸ਼ ਦੀ ਸਥਾਪਨਾ ਕਰੀ ਸੀ, 1020 ਤੱਕ ਦੇ ਇਤਿਹਾਸ ਦਾ ਵਰਣਨ ਹੈ ਇਹਦੇ ਵਿੱਚ। ਅਤੇ ਇਹਦੇ ਵਿੱਚ ਮਹਿਮੂਦ ਗਜ਼ਨਵੀ ਦੇ ਸ਼ਾਸਨ ਦਾ ਆਪਾਂ ਨੂੰ ਵਿਸਥਾਰਪੂਰਵਕ ਵਰਣਨ ਕਰਿਆ ਹੋਇਆ ਮਿਲਦਾ, ਜਿਹਦੇ ਵਿੱਚ ਅਨੇਕਾਂ ਦੋਸ਼ ਨੇ ਪਰ ਇਤਿਹਾਸਿਕ ਪੱਖ ਤੋਂ ਇੱਕ ਲਾਹੇਵੰਦ ਸੋਮਾ। ਅੱਗੇ ਮੁਹੰਮਦ ਗੌਰੀ ਦੇ ਸਮੇਂ ਭਾਰਤ ਦੀ ਰਾਜਨੀਤਿਕ ਦਸ਼ਾ ਕਿਹੋ ਜਿਹੀ ਸੀ, ਤਾਂ ਉਸ ਸਮੇਂ ਅਨੇਕਾਂ ਛੋਟੇ ਛੋਟੇ ਸੇਮ ਹੋਊਗਾ ਪੁਆਇੰਟ, ਛੋਟੇ ਛੋਟੇ ਰਾਜਾਂ ਵਿੱਚ ਵੰਡਿਆ ਹੋਇਆ ਸੀ। ਅਜਮੇਰ ਅਤੇ ਦਿੱਲੀ ਦਾ ਸ਼ਾਸਕ ਸੀ ਪ੍ਰਿਥਵੀਰਾਜ ਚੌਹਾਨ, ਠੀਕ ਹੈ। ਇਹ ਮੁਹੰਮਦ ਗੌਰੀ ਦੇ ਪ੍ਰਿਥਵੀਰਾਜ ਚੌਹਾਨ ਦੇ ਵਿਚਕਾਰ ਦੋ ਲੜਾਈਆਂ ਹੋਈਆਂ ਸੀ, ਤਰਾਇਨ ਦੀ ਪਹਿਲੀ ਲੜਾਈ 1191 ਈਸਵੀ ਦੇ ਵਿੱਚ, ਤਰਾਇਨ ਦੀ ਦੂਜੀ ਲੜਾਈ 1192 ਦੇ ਵਿੱਚ। ਪਹਿਲੀ ਲੜਾਈ ਦੇ ਵਿੱਚ ਜਿਹੜੇ ਕਿ ਮੁਹੰਮਦ ਗੌਰੀ ਹਾਰ ਗਿਆ ਸੀ, ਪ੍ਰਿਥਵੀਰਾਜ ਚੌਹਾਨ ਜਿੱਤਿਆ ਸੀ। ਦੂਜੀ ਦੇ ਵਿੱਚ ਪ੍ਰਿਥਵੀਰਾਜ ਚੌਹਾਨ ਹਾਰ ਗਿਆ, ਮੁਹੰਮਦ ਗੌਰੀ ਜਿੱਤ ਗਿਆ ਸੀ, ਤਰਾਇਨ ਦੇ ਸਥਾਨ 'ਤੇ ਹੋਈਆਂ ਸੀ। ਅਤੇ ਪੰਜਾਬ ਦੇ ਵਿੱਚ ਮਲਿਕ ਖੁਸਰੋ ਦਾ ਰਾਜ ਸੀ। ਜਦੋਂ ਮੁਹੰਮਦ ਗੌਰੀ ਨੇ ਹਮਲਾ ਕੀਤਾ ਸੀ ਤਾਂ ਪੰਜਾਬ ਦੇ ਵਿੱਚ ਮਲਿਕ ਖੁਸਰੋ ਦਾ ਰਾਜ ਸੀ, ਜਿਹੜਾ ਕਿ ਵਧੀਆ ਅਨੁਸ਼ਾਸਕ ਨਹੀਂ ਸੀ। ਅਤੇ ਕਨੌਜ ਦੇ ਵਿੱਚ ਜੈ ਚੰਦ ਰਾਠੌਰ ਦਾ ਰਾਜ ਸੀ, ਪ੍ਰਿਥਵੀਰਾਜ ਚੌਹਾਨ ਉਹਦੇ ਨਾਲ ਬਹੁਤ ਈਰਖਾ ਕਰਦਾ ਸੀ। ਇਹਦੇ ਹਮਲਿਆਂ ਦਾ ਕੋਈ ਉਦੇਸ਼ ਸੀ ਆਪਣੇ ਰਾਜ ਦਾ ਵਿਸਥਾਰ ਕਰਨਾ, ਧਨ ਦੌਲਤ ਵੀ ਪਰ ਸੇਮ ਹੀ ਨੇ ਵੀ, ਬਟ ਜ਼ਿਆਦਾ ਜਿਹੜਾ ਕਿ ਰਾਜ ਦਾ ਵਿਸਥਾਰ ਕਰਨਾ ਮੁਹੰਮਦ ਗੌਰੀ ਦਾ ਸੀ, ਅਤੇ ਧਨ ਦੌਲਤ ਜ਼ਿਆਦਾ ਲੁੱਟਣਾ ਸੀ ਉਹ ਮਹਿਮੂਦ ਗਜ਼ਨਵੀ ਦਾ ਸੀ। ਅਤੇ ਧਰਮ ਦਾ ਪ੍ਰਚਾਰ ਕਰਨਾ, ਧਨ ਦੌਲਤ ਲੁੱਟਣਾ, ਮਲਿਕ ਖੁਸਰੋ ਦੇ ਸ਼ਾਸਨ ਦਾ ਅੰਤ ਕਰਨਾ। ਮੁਹੰਮਦ ਗੌਰੀ ਦੁਆਰਾ ਪੰਜਾਬ ਦੀ ਜਿੱਤ, ਮੁਹੰਮਦ ਗੌਰੀ ਦੇ ਹਮਲੇ ਸਮੇਂ ਪੰਜਾਬ 'ਤੇ ਮਲਿਕ ਖੁਸਰੋ ਦਾ ਸ਼ਾਸਨ ਸੀ, ਅਤੇ ਉਹਨੇ ਮੁਹੰਮਦ ਗੌਰੀ ਦੁਆਰਾ ਪੰਜਾਬ 'ਤੇ 1179 ਅਤੇ 1185 ਈਸਵੀ ਤੱਕ ਜਿਹੜੇ ਕਿ ਹਮਲਿਆਂ ਨੂੰ ਅਸਫਲ ਬਣਾਤਾ ਸੀ। ਅਤੇ 1186 ਈਸਵੀ ਦੇ ਵਿੱਚ ਮਹਿਮੂਦ ਗਜ਼ਨਵੀ ਨੇ ਧੋਖੇ ਨਾਲ ਪੰਜਾਬ 'ਤੇ ਕਬਜ਼ਾ ਕਰ ਲਿਆ ਸੀ। ਤਰਾਇਨ ਦੀ ਪਹਿਲੀ ਲੜਾਈ ਹੈ, ਮੈਂ ਆਪਾਂ ਹੁਣੇ ਤੁਹਾਨੂੰ ਡਿਸਕਸ ਕਰੇ ਦਿੱਤਾ ਤੁਹਾਡੇ ਨਾਲ, ਤਰਾਇਨ ਦੀ ਦੂਜੀ ਲੜਾਈ, ਦੋਨੋਂ ਕੁਸ਼ਚਨ ਇੰਪੋਰਟੈਂਟ ਨੇ। ਪ੍ਰਿਥਵੀਰਾਜ ਚੌਹਾਨ ਤਰਾਇਨ ਦੀ ਦੂਜੀ ਲੜਾਈ 'ਚ ਹਾਰ ਗਿਆ ਸੀ, ਠੀਕ ਹੈ। ਉਹਦੇ ਕਿੰਨੇ ਸ਼ਾਸਕ ਸੀ, 1050 ਰਾਜਪੂਤ ਸੀ, 150। ਪ੍ਰਿਥਵੀਰਾਜ ਚੌਹਾਨ ਹਾਰ ਗਿਆ ਸੀ, ਮੁਹੰਮਦ ਗੌਰੀ ਜਿੱਤ ਗਿਆ ਸੀ। ਤਰਾਇਨ ਦੀ ਲੜਾਈ ਦੀ ਮਹੱਤਤਾ ਕੀ ਹੋ ਗਈ, ਇਹਦੇ ਨਾਲ ਚੌਹਾਨ ਰਾਜ ਦੀ ਹਾਰ ਹੋ ਗਈ। ਇਹਦੇ ਵਿੱਚ ਹਾਰ ਦੇ ਕਾਰਨ ਰਾਜਪੂਤਾਂ ਦੀ ਜਿਹੜੀ ਪਾਵਰ ਸੀ, ਤਾਕਤ ਸੀ, ਉਹਨੂੰ ਕਾਫੀ ਧੱਕਾ ਲੱਗਿਆ। ਅਤੇ ਇਸ ਲੜਾਈ ਤੋਂ ਬਾਅਦ ਮੁਹੰਮਦ ਗੌਰੀ ਨੇ ਬਹੁਤ ਹੀ ਆਸਾਨੀ ਨਾਲ ਦਿੱਲੀ, ਸਿਰਸੁਤੀ, ਸਮਾਣਾ, ਹਾਂਸੀ, ਅਜਮੇਰ 'ਤੇ ਕਬਜ਼ਾ ਕਰ ਲਿਆ। ਅਤੇ ਇਹ ਲੜਾਈ ਨਾਲ ਭਾਰਤ ਦੇ ਵਿੱਚ ਹਿੰਦੂ ਪ੍ਰਭੂਤਵ ਦੇ ਯੁੱਗ ਦਾ ਅੰਤ ਹੋ ਗਿਆ ਅਤੇ ਮੁਸਲਿਮ ਰਾਜ ਦੀ ਸਥਾਪਨਾ ਹੋ ਗਈ। ਅੱਗੇ ਮੁਹੰਮਦ ਗੌਰੀ ਦਾ ਕਨੌਜ 'ਤੇ ਹਮਲਾ। ਮੁਹੰਮਦ ਗੌਰੀ ਨੇ ਕਨੌਜ 'ਤੇ 1194 ਦੇ ਵਿੱਚ ਹਮਲਾ ਕੀਤਾ ਸੀ। ਜਿਹੜੀ ਕਨੌਜ ਦੀ ਲੜਾਈ ਹੈ, ਇਹਨੂੰ ਛਿੰਦਵਾੜ ਦੀ ਲੜਾਈ ਨਾਲ ਇਹ ਕੁਸ਼ਚਨ ਆਇਆ ਹੋਇਆ, ਯਾਦ ਰੱਖਣਾ। ਛਿੰਦਵਾੜ 1194 ਦੇ ਵਿੱਚ ਹਮਲਾ ਕੀਤਾ ਸੀ ਮੁਹੰਮਦ ਗੌਰੀ ਨੇ। ਮੁਹੰਮਦ ਗੌਰੀ ਨੇ ਇਸ ਪ੍ਰਸਿੱਧ ਰਾਜਪੂਤ ਸ਼ਾਸਕ ਜੈ ਚੰਦ ਰਾਠੌਰ ਨੂੰ ਛਿੰਦਵਾੜ ਦੇ ਵਿੱਚ ਜਿਹੜੀ ਲੜਾਈ ਹੋਈ ਸੀ ਉਹਦੇ ਵਿੱਚ ਹਰਾਤਾ ਸੀ। ਮਤਲਬ ਕਿ ਇਹਦੇ ਵਿੱਚ ਕਿਹੜਾ ਰਾਜਪੂਤ ਸ਼ਾਸਕ ਆਇਆ ਸੀ, ਜੈ ਚੰਦ ਰਾਠੌਰ। ਅਤੇ ਇਸ ਲੜਾਈ ਦੇ ਵਿੱਚ ਜਿੱਤ ਦੇ ਕਾਰਨ ਮੁਹੰਮਦ ਗੌਰੀ ਦਾ ਜਿਹੜਾ ਗੌਰਵ ਸੀ ਉਹ ਕਾਫੀ ਵੱਧ ਗਿਆ ਸੀ, ਭਾਵ ਕਿ ਉਹਨੂੰ ਕਾਫੀ ਜ਼ਿਆਦਾ ਮਾਣ ਸਤਿਕਾਰ ਮਿਲਿਆ। ਅਤੇ ਇਸ ਲੜਾਈ ਦੇ ਨਾਲ ਮੁਹੰਮਦ ਗੌਰੀ ਆਪਣੇ ਸਾਮਰਾਜ ਦਾ ਵਿਸਥਾਰ ਕਰਨ ਦੇ ਵਿੱਚ ਸਫਲ ਹੋ ਗਿਆ।
अगे मुहम्मद गौरी द्वारा बंगाल की जित, बंगाल का शासक सी मुहम्मद गौरी के प्रसिद्ध सैनापति बख्तियार खलजी ने 1204-5 ईस्वी के एक विशाल सैना दे नाल बंगाल की राजधानी नादिया ते हमला किया। ये जो बंगाल का शासक सी लक्ष्मण सेन वह घबरा गया तो बिना लड़े ही उन्हें डरते करके अपने आप में जोड़े कि सरेंडर करता से मुहम्मद गौरी की सैना के सामने। तो ये बाद खलजी इतने भयंकर लुटमार की, बख्तियार खलजी ठीक है इन्हें भयानक लुटमार की, इस मुहम्मद गौरी की प्रसिद्धि होर बढ़ गई। अगे राजपूतों की हार के कारण तुरकों की राजपूत, तुरक कौन सी हूँ इतने मुहम्मद गौरी ठीक है, तुरकों के राजपूतों के खिलाफ सफलता के कारण की सी, तुरकों की जित ज राजपूतों की हार लई जिम्मेवार कारण की सी, तां राजपूत राज्यां विच आपसी एकता की घाट सी, तुरकां लड़ाइयां विच अनेक आधुनिक जिहड़े कि हथियारां की वरतों की सी, राजपूत सैना विच तालमेल की घाट सी, राजपूत आदर्श युद्ध विच हानिकारक जिहड़े कि उन्हां लई सिद्ध होए आदर्श ठीक है। मुहम्मद गौरी के हमलों के प्रभाव की होए, मुसलमान राज स्थापित हो गया, भारी धन जानी माली हो गया, पैसे नाल संबंधित जानी हो गया, भाव कि काफ़ी ज़्यादा मारे गए थे, कला तो साहित्य में काफ़ी ज़्यादा धक्का लगे, इस्लाम धर्म का प्रचार शुरू हो गया। एक हुक्मरान वजो मुहम्मद गौरी किमें सी, मुहम्मद गौरी के हमले, मुहम्मद गौरी ने 1175 तो लैके 1206 ईस्वी तक गजनी का शासक रहा, तो उन्हें अपने साम्राज्य के विस्थार लिए तो इस्लाम धर्म के प्रचार लिए भारत के हमले किए, तो 1175 ईस्वी के उन्हें मुल्तान से पहला हमला किया, 1186 ईस्वी के पंजाब से किया, क्वेश्चन करना क्योंकि आया होया, तो उन्हें साम्राज्य के फिर उन्होंने शामिल कर लिया 1186 ईस्वी के पंजाब में, तो 1191 के तराइन की पहली लड़ाई हुई, 1192 के दूजी हुई, इन्होंने बारे अपन थोड़ा दसी दिता। सो ये थोड़े फस्ट चैप्टर के क्वेश्चन इंपॉर्टेंट, नैक्सट वीडियो नैक्सट लैके आवेंगे। थैंक्स।